ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਸਭ ਠੀਕ ਹੋ ਗਾਇਸ ਸਭ ਵਧੀਆ ਸੋ ਗਾਇਸ ਅੱਜ ਦਾ ਦਿਨ ਬੜਾ ਵਧੀਆ ਹੈਗਾ ਸਾਡੇ ਵਾਸਤੇ ਮੂਵੀ ਦੇਖਣ ਜਾ ਰਹੇ ਹਾਂ ਔਰ ਮੂਵੀ ਅਸੀਂ ਵੈਸੇ ਬੜੀ ਵੇਖਦੇ ਹਾਂ ਪਰ ਕੁਝ ਸਪੈਸ਼ਲ ਮੂਵੀ ਆ ਜਿਸ 'ਚ ਮੇਰਾ ਬੇਟਾ ਸਜਮਨਦੀਪ ਸਿੰਘ ਆ ਔਰ ਨਾਮ ਤਾਂ ਪਤਾ ਨਾ ਵਾ ਆਮਿਰ ਖਾਨ ਦੀ ਲਾਲ ਸਿੰਘ ਚੱਡਾ ਸੋ ਅਸੀਂ ਸਾਰੇ ਜਾ ਰਹੇ ਹਾਂ ਤਿਆਰ ਹੋ ਰਹੇ ਹਾਂ ਅਤੇ ਬ੍ਰਹਮ ਪੱਗ ਬਣ ਰਿਹਾ ਔਰ ਮਾਮਾ ਤਿਆਰ ਹੋਣ ਦੀ ਉਹਦੀ ਸਜਮਨ ਪਟਕਾ ਮਿਲਣ ਲੱਗਾ ਮੈਂ ਵੀ ਦੁਕਾਨ ਤੋਂ ਘਰ ਆ ਗਿਆ ਹੁਣੇ ਸੋ ਟਾਈਮ ਗਾਇਸ ਹੋ ਚੁੱਕਾ ਤਾਂ 12:25 ਸਵੇਰ ਦੇ 1:15 ਦਾ ਸ਼ੋਅ ਆ ਸੋ ਫਟਾਫਟ ਰੈਡੀ ਹੋ ਰਹੇ ਸਾਰੇ ਆਪਾਂ ਪਹੁੰਚਦੇ ਹਾਂ ਤੁਹਾਨੂੰ ਦਿਖਾਉਂਦੇ ਉੱਥੇ ਬ੍ਰਹਮ ਦੀ ਪੱਗ ਬੰਨਦਾ ਪਿਆ ਸਜਮਨ ਤਿਆਰ ਹੋ ਗਿਆ ਲਓ ਜੀ ਪਟਕਾ ਲੱਭਣੇ ਅਤੇ ਸ਼ੂਸ ਪਾ ਰਿਹਾ ਬੜਾ ਫਿਲਮ ਦੀ ਤਿਆਰੀ ਕਹਿੰਦਾ ਪੂਰੀ ਮੇਰੀ ਅਤੇ ਇੱਧਰ ਦੀ ਮਾਮਾ ਵੀ ਤਿਆਰ ਹੁੰਦੀ ਫਟਾਫਟ ਜਲਦੀ ਕਰੋ ਜਲਦੀ ਟਾਈਮ ਹੋ ਗਿਆ ਯਾਰ ਜਾਣਾ ਆਪਾਂ ਫਟਾਫਟ ਕਰੋ ਆ ਜਾ ਮੈਂ ਗੱਡੀ ਆ ਨਾ ਗੱਡੀ 'ਤੇ ਐਕਟੀਵਾ 'ਤੇ ਚਲੋ ਐਕਟੀਵਾ ਚੱਲਦੇ ਹਾਂ ਇੱਕ ਇਲੈਕਟ੍ਰਿਕ ਲੱਗ ਜਾਵਾਂਗੇ ਅਤੇ ਦੂਜੀ ਨੋਰਮਲ ਐਕਟੀਵਾ ਵਾਲੀ ਬਲੈਕ ਕਲਰ ਦੀ ਲੱਗ ਜਾਵਾਂਗੇ ਕਿਉਂਕਿ ਰਸ਼ ਦਸ ਜਗ੍ਹਾ ਦੇ ਉੱਤੇ ਜਿੱਥੇ ਆਪਾਂ ਜਾਣਾ ਵਾ ਅਸੀਂ ਜਾਣਾ PVR ਬੱਸ ਸਟੈਂਡ ਉੱਤੇ ਬੱਸ ਸਟੈਂਡ ਲੱਗੇ ਸੋ ਫਟਾਫਟ ਜਾਈਏ ਫਟਾਫਟ ਪਹੁੰਚੀ ਟਾਈਮ 10-15 ਮਿੰਟ ਹੈਗੇ ਆਪਣੇ ਕੋਲ ਰੈਡੀ ਹੋ ਚੁੱਕੇ ਸਾਰੇ ਚਲੋ ਬਈ ਚਲੀਏ ਸੋ ਗਾਇਸ ਇੱਕ ਇਲੈਕਟ੍ਰਿਕ ਆ ਔਰ ਇੱਕ ਐਕਟੀਵਾ ਵਾ ਸੋ ਆਪਾਂ ਜਾ ਰਹੇ ਹਾਂ ਐਕਟੀਵਾ 'ਤੇ ਲੈ ਸਜਮਨ ਵੀ ਚਲਾਉਣਾ ਪਿਆ ਐਕਟੀਵਾ ਤੂੰ ਪੈਰ ਤੇਰੇ ਪਹੁੰਚਦੇ ਨਹੀਂ ਹੈ ਤੂੰ ਗੱਡੀ ਚਲਾਉਣਾ ਪਿਆ ਇੱਧਰ ਜਾਵਾਂ ਇੱਧਰ ਹੀ ਬੱਸ ਸਟੈਂਡ ਵੱਲ ਇਸ ਪਾਸੇ ਚਲੋ ਆ ਲਗਾ ਮੈਂ ਸਜਮਨ ਅਤੇ ਵਾਈਫ ਚਲੇ ਗਏ ਐਕਟੀਵਾ 'ਤੇ ਔਰ ਮੈਂ ਔਰ ਬ੍ਰਹਮ ਜਾਵਾਂਗੇ ਇਲੈਕਟ੍ਰਿਕ ਬਾਈਕ 'ਤੇ ਸੋ ਗਾਇਸ ਬਲੌਗ ਨੂੰ ਪੂਰੇ ਐਂਡ ਤੱਕ ਵੇਖਿਓ ਬਲੌਗ ਬੜਾ ਵਧੀਆ ਬਣੇਗਾ ਬਹੁਤ ਇੰਟਰਸਟਿੰਗ ਰਹੇਗਾ ਆਪਾਂ ਜਾ ਰਹੇ ਹਾਂ ਜਾ ਕੇ ਵੇਖਦੇ ਹਾਂ ਕਿਸ ਤਰ੍ਹਾਂ ਦੀ ਮੂਵੀ ਹੈ ਕੀ ਸਟੋਰੀ ਕੀ ਸਟੋਰੀ ਆ ਅਤੇ ਸਜਮਨ ਦਾ ਰੋਲ ਵੇਖਾਂਗੇ ਵਿੱਚ ਤੋ ਰਾਈਟ ਸਾਈਡ 'ਤੇ ਹੈਗਾ ਮੇਰਾ PVR ਮੋਬਾਈਲ ਵਿੱਚ ਬ੍ਰਹਮ ਨੇ ਪਕੜਿਆ ਲਗਾਈਏ ਗੱਡੀ ਪਾਰਕਿੰਗ 'ਚ ਸਜਮਨ ਔਰ ਵਾਈਫ ਦੇ ਪਹਿਲੇ ਆ ਗਏ ਸੀਗੇ ਆਲੇ ਕਰੋੜਾ ਲਓ ਜੀ ਪਹੁੰਚ ਗਏ ਪਾਰਕਿੰਗ 'ਚ ਗਾਇਸ ਫਾਈਨਲੀ ਪਹੁੰਚ ਕੇ ਗੱਡੀਆਂ ਕਰਕੇ ਆ ਬਾਗ ਅਤੇ ਅਸੀਂ ਚਾਰ ਜਣੇ ਆਏ ਸੀ ਫੈਮਲੀ 'ਚ ਪਾਪਾ ਸ਼ੋਪ 'ਤੇ ਗਿਆ ਔਰ ਮਾਮਾ ਘਰ ਆ ਮਾਮਾ ਨੂੰ ਕਿਹਾ ਸੀ ਚਲੋ ਨਾਲ ਕਹਿੰਦੇ ਨਹੀਂ ਫਿਰ ਘਰ ਕੋਈ ਨਹੀਂ ਗਾ ਚਲੋ ਕੋਈ ਨਹੀਂ ਫਿਰ ਕਦੇ ਵਿਖਾ ਲਵਾਂਗੇ ਆਪਾਂ ਵੇਖ ਲਈਏ ਅਤੇ ਸਚਮੁੱਚ ਨੂੰ ਵਿਖਾਈਏ ਅਤੇ ਉਹਦੀ ਪਿਕਚਰ ਵੇਖੀ ਆਪਾਂ ਜਾ ਸੋ ਚੱਲ ਰਹੇ ਹਾਂ ਕੁਝ ਵੇਖਦੇ ਤੁਹਾਨੂੰ ਵਿਖਾਉਂਦੇ ਕੁਛ ਕਰੋ ਵੇਟ ਧੁੱਪ ਬਹੁਤ ਆ ਗਰਮੀ ਬੜੀ ਪੈ ਰਹੀ ਹੈ ਗਾਇਸ ਇੱਕ ਪੰਗਾ ਪੈ ਗਿਆ ਉਹ ਨਾ ਸਾਡੀ ਟਿਕਟ ਨਿਕਲੀ ਉਹਨੇ ਔਨਲਾਈਨ ਕੀਤੀ ਸੀ ਬੁਕਿੰਗ ਤਾਂ ਉਹ ਪੰਗਾ ਪੈ ਰਿਹਾ ਚੈੱਕ ਕਰ ਰਿਹਾ ਸੀ ਬ੍ਰਹਮਦੀਪ ਉਸ ਤੋਂ ਬਿਨਾਂ ਐਂਟਰੀ ਨਹੀਂ ਹੋਣੀ ਉਸ ਤੋਂ ਬਿਨਾਂ ਸਾਨੂੰ ਵੀ ਪਤਾ ਕਿਹੜੇ ਹਾਲ 'ਚ ਹੈਗੀ ਸਾਡੀ ਟਿਕਟ ਵਗੈਰਾ ਕਿਹੜੇ ਹਾਲ 'ਚ ਹੈਗੀ ਉਹ ਕਰ ਰਹੇ ਚੈੱਕ ਚਲਾਓ ਚਲੋ ਚਲੋ ਜਲਦੀ ਕਰੋ ਜਲਦੀ ਲੇਟ ਹੋ ਗਏ ਹਾਂ ਦੇਖੋ ਟਾਈਮ ਹੋ ਗਿਆ ਯਾਰ 1:20 ਹੋ ਗਏ ਜਲਦੀ ਕਰੋ ਜਲਦੀ ਸਵਾ ਇੱਕ ਪੂਰਾ 1:26 ਸੋ ਆਪਾਂ ਹੁਣ ਜਾ ਰਹੇ ਹਾਂ ਉੱਪਰ ਫਲੋਰ ਨੰਬਰ 3 ਇਹ ਆ ਗਿਆ ਸੈਕਿੰਡ ਥਰਡ ਫਲੋਰ ਹੈ ਸਾਹ ਲਿਖਿਆ ਲਾਲ ਸਿੰਘ ਚੱਡਾ ਸੋ ਐਂਟਰੀ ਕਰਦੇ ਹਾਂ ਆਪਾਂ ਅੰਦਰ ਰੋਈ ਮੂਵੀ 'ਚ ਰੋਈ ਇੰਟਰਵਲ ਹੋ ਚੁੱਕਾ ਔਰ ਅਸੀਂ ਆਏ ਬਾਹਰ ਅਤੇ ਕੋਈ ਲੱਗੀ ਭੁੱਖ ਲੱਗੀ ਬੱਚਿਆਂ ਨੂੰ ਅਤੇ ਅਸੀਂ ਔਡਰ ਵਗੈਰਾ ਕੀਤਾ ਬਰਗਰ ਅਤੇ ਕੋਲਡ ਡਰਿੰਕ ਵਗੈਰਾ ਅਤੇ ਪਲੱਸ ਪੌਪਕੋਰਨ ਆਉਣਗੇ ਸੋ ਖਾਂਦੇ ਹਾਂ ਫਿਰ ਜਾਂਦੇ ਅੰਦਰ
5 मिनट लगने हैं, 5 मिनट जा रहा ऑर्डर, अंदर ही भेजने सोफा चलते अंदर। मूवी थोड़ी लंबी है, आम मूवी ना, मूवी लंबी है और रश घट है क्योंकि दोपहर टाइम है, दोपहर टाइम आता कोई नहीं है, प्लस वीकेंड संडे होता तो फिर होर रश होना सी। चलो फिर भी वधिया वा, आपां नूं वधिया लगा, खाली खाली रश वधिया वा। मूवी खत्म हो चुकी है और शाम के 4:27 हो चुके हैं। सो गाइस हुण चलिए घर, फाइनली फिल्म वेख चुके हैं। तुसीं भी सारे आओ फिल्म वेख के जाओ, वधिया फिल्म। अपने पास अपनी लाइफ बारे दस्सिया, कुछ लाइफ बारे कुछ दस्सिया बस, कुछ ज़्यादा नहीं है क्योंकि वधिया यार देखे तुसीं आ गए, बाकी इंजॉय करो आ गए। आए बर्गर किंग और बच्चे कह रहे कि सॉफ्टी खानी है, कहना सॉफ्टी बड़ी स्वाद होंगी है। सॉफ्ट लिया चार सॉफ्टियाँ जाओ यार। बढ़िया जो एंट्री की थी लाइट चली गई, हम बैठे हैं लाइट आ गई। चलो हम सलाह बन रही है कि खाना पीना भी कहते कुछ खाना, बर्गर हम बर्गर ही खाने हैं, ऑर्डर करते हैं, देखते हैं कि चुका ब्रह्म लेके आया ऑर्डर की कुछ आके। चलो यार खाइए फटाफट, वापिस घर जाने का समा गया, टाइम बहुत हो चुका, दुकान तो फोन आ रहे हैं कि आ जाओ फटाफट। बाकी फिल्म देख रहे, फिल्म एंजॉय कर लिया, खा पी लिया, बर्गर किंग तो खा पी भी आए हैं। तो बाहर हम गर्मी बड़ी है, टाइम भी शाम के 5 बज गए। तो गाइस घर आ चुके हैं और टाइम हो चुका गाइस 5:56 और अज तक अपना ब्लॉग इतना देंगे। तुम्हें ब्लॉग चंगा लगे तो लाइक शेयर कमेंट जरूर करो और पिक्चर जरूर आगे देखो सारे सारे फैमिली जाके, वधिया बनी है स्टोरी लाइफ की बनी है। फिर भी तुम जाके देखियो कि लगेगी, चंगी लगे तो लाइक करो, कमेंट करो, शेयर करो, तो साडे ब्लॉग में लाइक करो, शेयर करो, कमेंट करो। तो मिलते हैं नैक्सट ब्लॉग, बाय, गुड नाइट। इधर जो स्टाफ इतों का बहुत वधिया रहा, बड़ा अच्छा, खाना पीना चंगा। सो जरा आवे PVR तो खा के जो आवे।